ਹੜ੍ਹਾਂ ਕਾਰਨ ਹਰ ਸਾਲ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਜਾਂਦੀ ਹੈ, ਜਿਸ ਕਾਰਨ ਸਰਕਾਰ ਨੂੰ ਕਿਸਾਨੀ ਮੁਆਵਜ਼ੇ ਦੀ ਰਾਸ਼ੀ ਵਜੋਂ ਕਰੋੜਾਂ ਰੁਪਏ ਜਾਰੀ ਕਰਨੇ ਪੈਂਦੇ ਹਨ। ਇਸ ਤੋਂ ਇਲਾਵਾ ਫਸਲਾਂ ਬਰਬਾਦ ਹੋਣ ਕਾਰਨ ਕਿਸਾਨ ਹਰ ਸਾਲ ਕਰਜ਼ੇ ਦੇ ਬੋਝ ਹੇਠ ਦਬੇ ਰਹਿੰਦੇ ਹਨ। ਇਸੇ ਤਰ੍ਹਾਂ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਪ੍ਰਸ਼ਾਸਨ ਵੱਲੋਂ ਹੜ੍ਹਾਂ ਦੀ ਰੋਕਥਾਮ ਲਈ ਅਜੇ ਤੱਕ ਕੋਈ ਵੀ ਉਚਿਤ ਕਦਮ ਨਹੀਂ ਚੁੱਕਿਆ ਗਿਆ ਹੈ। ਇਸ ਦੇ ਚੱਲਦੇ ਲੋਕਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਦੇ ਲੋਕ ਜਿਹੜੇ ਦਰਿਆ ਦੇ ਕਿਨਾਰੇ ਤੇ ਬੈਠੇ ਨੇ, ਇਹ ਹਰ ਸਾਲ ਜਿਹੜੀ ਫਸਲ ਨੁਕਸਾਨ ਹੋ ਜਾਂਦੀ ਏ। ਜਿਹੜੀ ਸਰਕਾਰ ਹੈਗੀ ਏ, ਇਹ ਹਰ ਵਾਰੀ ਝੂਠੇ ਲਾਰੇ 5 ਸਾਲਾਂ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਿੰਡ ਮਾਤਮ ਨਗਰ ਆਇਆ ਸੀ। ਉਹ ਕਹਿ ਗਿਆ ਵੀ ਤੁਹਾਡਾ ਪਹਿਲੇ ਨੰਬਰ ਤੇ ਤੁਹਾਡਾ ਬੰਨ ਬਣਾਇਆ ਜਾਵੇਗਾ। ਉਹ 5 ਸਾਲ ਪੂਰੇ ਹੋ ਚੁੱਕੇ ਨੇ, ਅਜੇ ਤੱਕ ਸਰਕਾਰ ਨੇ ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ। ਹਰ ਵੱਲ ਫਸਲ ਸਾਡੀ ਲੁੜ ਜਾਂਦੀ ਹੈ। ਹੁਣ ਫਿਰ ਬਾਰਿਸ਼ਾਂ ਸ਼ੁਰੂ ਹੋ ਰਹੀਆਂ ਨੇ, ਪਾਣੀ ਫਿਰ ਵਧੀ ਜਾ ਰਿਹਾ ਹੈ। ਇਹ ਸਾਨੂੰ ਫਿਰ ਖਤਰਾ ਜਾ ਰਿਹਾ ਵੀ ਪਾਣੀ ਆ ਰਿਹਾ ਹੈ, ਇਸ ਕਰਕੇ ਸਾਡੀ ਫਸਲ ਨੁਕਸਾਨ ਹੋਵੇਗੀ। ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ, ਨਾ ਸਾਨੂੰ ਹਰ ਵਾਰੀ ਝੂਠੇ ਲਾਰੇ ਸਰਕਾਰ ਲਾਉਂਦੀ ਹੈ ਵੀ ਤੁਹਾਡਾ ਬੰਨ ਬਣਾਇਆ ਜਾਵੇਗਾ। ਅਜੇ ਤੱਕ ਕੋਈ ਬੰਨ ਬਣਾਉਣ ਦੀ ਸਕੀਮ ਨਹੀਂ। 5 ਸਾਲ ਹੋ ਗਏ ਬੀਤ ਚੁੱਕੇ ਨੇ। ਇੱਥੇ 20-25 ਪਿੰਡ ਹੈਗੇ ਨੇ ਜਿਹੜੇ ਪੂਰੀ ਤਰ੍ਹਾਂ ਤਬਾਹ ਹੋ ਜਾਂਦੇ ਨੇ। ਜਦੋਂ ਹੁਣ ਇਲੈਕਸ਼ਨ ਦੇ ਟਾਈਮ ਆਉਣਗੇ, ਉਹਨਾਂ ਅੱਗੇ ਪਹਿਲਾਂ ਇਹ ਸਵਾਲ ਕੀਤੇ ਜਾਣਗੇ, ਕਿਉਂਕਿ ਸਾਡੇ ਜਿਹੜੇ ਮੇਨ ਤਾਂ ਪਾਣੀ ਦੀ ਪ੍ਰੋਬਲਮ ਜੋ ਬਹੁਤ ਜ਼ਿਆਦਾ ਹੈਗੀ ਹੈ। ਦੂਜੀ ਵਿੱਦਿਆ ਦੀ ਵੀ ਹੈ, ਪੀਣ ਨੂੰ ਪਾਣੀ ਵੀ ਜਿਹੜਾ ਸਾਫ਼ ਨਹੀਂ ਸਾਨੂੰ ਇਲਾਕੇ ਨੂੰ ਮਿਲ ਰਿਹਾ, ਅਤੇ ਪੜ੍ਹਾਈ ਵੀ ਜਿਹੜੀ ਹੈਗੀ ਉਹ ਬੱਚਿਆਂ ਦੀ ਪੂਰੀ ਨਹੀਂ ਹੈਗੀ। ਨਾ ਇੱਥੇ ਇਲਾਕੇ 'ਚ ਪੂਰੇ ਟੀਚਰ ਆ ਰਹੇ, ਨਾ ਸਕੂਲ ਜਿਹੜੇ ਹੈਗੇ ਉਹ ਬੰਦ ਜਾਣ ਦੇ ਕਿਨਾਰੇ ਪਏ ਆ। ਕਿਉਂਕਿ ਪਾਣੀ ਦੇ ਕਾਰਨ ਹਰ ਵਾਰੀ ਫਸਲ ਲੁੜ ਜਾਂਦੀ ਹੈ। ਕੋਈ ਬੱਚੇ ਪੜ੍ਹਾ ਨਹੀਂ ਰਹੇ, ਕੋਈ ਕੁਛ ਨਹੀਂ। ਕਰਜ਼ਾ ਵੱਧ ਤੋਂ ਵੱਧ ਹੈ, ਕਰਜ਼ਾ ਮਾफ़ ਕੀਤਾ ਜਾਵੇ। ਅਸੀਂ ਸਰਕਾਰ ਅੱਗੇ ਵੀ ਕਹਿੰਦੇ ਵੀ ਜਿਹੜਾ ਇਸ ਬਾਰਡਰ ਪੱਟੀ ਦਾ ਕਰਜ਼ਾ ਹੈਗਾ ਉਹ ਜਲਦੀ ਤੋਂ ਜਲਦੀ ਜਿੰਨਾ ਵੀ ਹੈਗਾ ਸਾਰਾ ਮਾफ़ ਕਰ ਦਿੱਤਾ ਜਾਵੇ। ਬੰਨ ਬਣ ਜਾਵੇ ਤੇ ਘੱਟ ਤੋਂ ਘੱਟ ਵੀ 4-5 ਹਜ਼ਾਰ ਏਕੜ ਜਿਹੜੀ ਜ਼ਮੀਨ ਹੈਗੀ ਹੈ ਉਹ ਬਚ ਸਕਦੀ ਹੈ। ਕੋਈ ਵੀ ਮੁਆਵਜ਼ਾ ਵੀ ਨਹੀਂ ਮਿਲਦਾ ਸਾਨੂੰ ਪੂਰੇ ਢੰਗ ਨਾਲ ਜੀ। ਇਸ ਵਾਰੀ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ, ਕਿਸੇ ਨੂੰ 1 ਰੁਪਈਆ ਵੀ ਨਹੀਂ ਮਿਲਿਆ। ਮਕਾਨ ਡਿੱਗੇ ਨੇ, ਮਕਾਨਾਂ ਦਾ ਵੀ ਨਹੀਂ ਮਿਲਿਆ, ਅਤੇ ਬਾਰਿਸ਼ਾਂ ਨਾਲ ਮਕਾਨ ਬਹੁਤ ਤਬਾਹ ਹੋ ਗਏ ਨੇ। ਮੀਂਹ ਆਇਆ ਉਦੋਂ ਨਾਲ ਪਾਣੀ ਚੱਲ ਪੈਂਦਾ, ਦੋਨੇ ਚੱਲ ਪੈਂਦੇ ਨੇ, ਉਹਦੇ ਨਾਲ ਸਾਰਾ ਬੁਰਾ ਹਾਲਾਤ ਹੋ ਜਾਂਦਾ ਹੈ। ਬੱਚਿਆਂ ਦੀ ਜਿਹੜੀ ਹੈ ਜ਼ਿੰਦਗੀ ਬੜੀ ਮੁਸ਼ਕਲ ਨਾਲ ਬਚਦੀ ਹੈ ਇੱਥੇ ਜੀ। ਇਸ ਕਰੀ ਫਸਲ ਤਕਰੀਬਨ 100% ਹੀ ਫਸਲ ਨੁਕਸਾਨ ਹੋ ਗਈ, ਉਹਦਾ 1% ਨਹੀਂ ਮੁਆਵਜ਼ਾ ਮਿਲਿਆ ਜੀ। 5 ਸਾਲਾਂ ਤੋਂ ਲਗਾਤਾਰ ਸਾਨੂੰ ਇਹ ਲਾਰਾ ਲਾ ਰਿਹਾ ਕਿ ਤੁਹਾਡਾ ਬੰਨ ਬਣ ਜਾਏਗਾ। ਜਦੋਂ ਵੀ ਇਲੈਕਸ਼ਨ ਆਉਂਦੇ ਨੇ ਉਦੋਂ ਇੱਥੇ ਆ ਕੇ ਵੋਟਾਂ ਬਟੋਰ ਜਾਂਦੇ ਨੇ, ਜੋ ਕਿ ਸਾਡੇ ਲਈ ਬਹੁਤ ਹੀ ਮਾੜਾ ਹੈ। ਸਾਡੀ ਸਭ ਫਸਲ ਹਰ ਸਾਲ ਡੁੱਬ ਜਾਂਦੀ ਹੈ, ਸਾਨੂੰ ਉਸ ਦਾ ਕੋਈ ਕਿਸੇ ਤਰ੍ਹਾਂ ਦੀ ਮੁਆਵਜ਼ਾ ਨਹੀਂ ਮਿਲਦਾ। ਮਕਾਨ ਵੀ ਤਬਾਹ ਹੋ ਜਾਂਦੇ ਨੇ, ਹੋਰ ਵੀ ਬਹੁਤ ਸਾਨੂੰ ਪਰੇਸ਼ਾਨੀਆਂ ਆਉਂਦੀਆਂ ਨੇ। ਅਤੇ ਇਸ ਕਰਕੇ ਜਲਦੀ ਸਾਡਾ ਬੰਨ ਤਿਆਰ ਕੀਤਾ ਜਾਵੇ, ਇਹਦੀ ਕਟਾਈ ਕੀਤੀ ਜਾਵੇ, ਜੋ ਕਿ ਸਾਡੀ ਫਸਲ ਤਬਾਹ ਹੋਣ ਤੋਂ ਬਚ ਜਾਵੇ। ਅਤੇ ਲੋਕ ਆਤਮ ਹੱਤਿਆ ਜੋ ਕਰ ਰਹੇ ਉਹ ਨਾ ਕਰਨ। ਲੋਕਾਂ ਦੇ 20 ਲੱਖ 25 ਲੱਖ ਕਰਜ਼ਾ ਹੋ ਰਿਹਾ, ਜੋ ਕਿ ਕਰਜ਼ਾ ਹੀ ਸਾਡਾ ਮਾफ़ ਕੀਤਾ ਜਾਵੇ। ਇਹੀ ਸਾਡੀ ਪ੍ਰਕਾਸ਼ ਸਿੰਘ ਬਾਦਲ ਤੋਂ ਮੰਗ ਕਰਦੇ ਹਾਂ। ਤਕਰੀਬਨ 5 ਸਾਲ ਹੋ ਗਏ ਜੋ ਕਿ ਸਾਨੂੰ ਲਾਰਾ ਲਾ ਰਹੇ ਨੇ, ਅਤੇ ਸਾਡੀ ਬੰਨ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਮਨਜ਼ੂਰੀ ਨਹੀਂ ਹੋ ਰਹੀ। ਇਸ ਕਰ ਜਲਦੀ ਬੰਨ ਬਣਾਇਆ ਜਾਵੇ।